घर दे घर प्रॉफिट भी बच जाएगा जिन्ने रखने च रख लो खाली चूना करके दफनाया ही। कौन सी? ओ मैनू शेखा दा बाबा लगदा सी। कई घाटा भी पाई जांदा, कोई ऐसी गल नहीं। महल च कोई भी ऐलान हो चौकस रखने ने अपने शाम जरा तैयार रही चार पांच बाबे ना ढिले मठे फिर छुट्टी तेरे जीन ते लानत मंत्र साथ नूं हुंदा मैनू नहीं। वो मंत्र पढ़दा ही मुर्दा उड़दा ही, मंत्र पढ़दा ही मुर्दा वापस जांदा ही। मेरी गल ते सुन, देख उस्ताद जी साडे नाल प्यार करदे ने, सानू अपनी औलाद समझदे ने ना, ते अपना काम जिहड़ा वड्डे औलाद नूं ही दे के जांदे ने, होर किहनूं दे के जांदे ने। देख उस्ताद जी जिन्ना तेरे नाल प्यार करदे ना, उस्ताद जी कोलों प्रीत प्यार नाल मंत्र पुछ। ਜਦੋਂ ਤੂੰ ਮੰਤਰ ਸਿੱਖ ਲੇਗਾ ਤੂੰ ਕੱਲਾ ਕੰਮ ਕਰੇਗਾ, ਕੱਲਾ ਕੰਮ ਕਰੇਗਾ ਤੇ ਦਿਹਾੜੀ ਸਾਰੀ ਦੀ ਸਾਰੀ ਸਾਡੇ ਕੋਲ ਆਏਗੀ। ਉਸਤਾਦ ਪਤਾ ਨਹੀਂ ਮੰਨੇਗਾ ਨਾ, ਉਹ ਬੜਾ ਢੀਠੀ। ਓਏ ਮੰਨੇਗਾ ਤੂੰ ਉਹਨੂੰ ਪ੍ਰੀਤ ਪਿਆਰ ਨਾਲ ਘੁੱਟ ਨੱਪ ਕੇ ਮਨਾ ਲੈ, ਮੰਨ ਜਾਏਗਾ। ਮੈਂ ਉਹਦੇ ਨੂੰ ਤੈਨੂੰ ਇਹ ਵੀ ਨਹੀਂ ਕਹਿ ਸਕਦਾ ਕਿ ਮੈਂ ਨਿੱਕੇ ਹੁੰਦੇ ਤੋਂ ਜਾਣਦਾ ਉਹਨੂੰ। ਉਹ ਹੈ ਹੀ ਇੰਜ ਦਾ, ਮੈਨੂੰ ਨਹੀਂ ਉਹਨੇ ਦਿਨ ਦੱਸਣਾ। ਮੈਂ ਤੈਨੂੰ ਕਹਿ ਰਹੀ ਹਾਂ ਨਾ, ਮੈਨੂੰ ਪਾਣੀ ਪਿਆ ਤੇ ਮੇਰਾ ਦਿਲ ਘਬਰਾਉਣ ਡਿਆ। ਪਾਣੀ ਵਾ ਲੈ ਕੇ ਆਨੀ ਆ, ਲੇਕਿਨ ਤੂੰ ਇਸ ਗੱਲ ਦੇ ਬਾਰੇ ਸੋਚ ਉਸਤਾਦ ਜੀ ਨੂੰ ਨਾ, ਕੋਈ ਮੰਤਰ ਪੁੱਛ ਕਿਸੇ ਤਰੀਕੇ। ਠੀਕ ਹੈ ਠੀਕ ਹੈ, ਮੈਂ ਹੁਣੇ ਤੇਰੇ ਲਈ ਪਾਣੀ ਲੈ ਕੇ ਆਉਂਦੀ। ਠੀਕ ਹੈ डर बंद सी, हुण मैं माल ਕਰਿਆਨੇ ਵਾਲੀ ਦੁਕਾਨ ਤੇ ਰੱਖਿਆ, ਮੈਂ ਕਿਹਾ ਖੁੱਲੇਗਾ ਤੇ ਉਹਨੂੰ ਦੇ ਦੇ ਜਾਂਗੇ। ਸਾਜੀ ਹਾਂ, ਉਦੋਂ ਹੋਵੋ ਤੁਹਾਡੀ ਖਿਦਮਤ ਕਰਾਂ, ਮੇਰਾ ਦਿਲ ਕਰਨ ਡਿਆ। ਕਿੱਥੇ? ਇੱਧਰ ਨੂੰ ਹੋਵੋ, ਇੱਧਰ ਨੂੰ। ਅੱਲਾ ਖੈਰ, ਅੱਜ ਕਹਿ ਰਹੇ ਬਿੱਟੋ ਬਿੱਟੋ। ਹਾਂਜੀ, ਉਸਤਾਦ ਵਾਲੀ ਬੋਤਲ ਲਿਆ, ਬੋਤਲ ਇਹ ਲੋ ਜੀ, ਹੁਣੇ ਨਹੀਂ ਆਈ ਮੈਂ ਹੁਣੇ। ਅੱਛਾ, ਦਿਹਾੜੀ ਕੀ ਲੱਗੀ ਏ? ਇਹ ਲੋ ਜੀ ਉਸਤਾਦ ਜੀ ਵਾਸਤੇ ਬੋਤਲ, ਲੋ ਉਸਤਾਦ ਜੀ। ਸਾਜੀ ਮੈਂ ਤੁਹਾਨੂੰ ਇੱਥੋਂ ਇੰਜ ਜਾਣ ਨਹੀਂ ਜੇ ਦੇਣਾ। ਪਿੱਛੇ ਕਿੰਨੇ ਕੁ ਨੂੰ ਪਿਆ ਆਏ ਹੋ? ਪਹਿਲੇ ਪ੍ਰਾਹੁਣੇ ਆਏ ਹੋ, 8 ਕੁ ਦਿਨ ਹੋਏ ਉਸ ਦਿਨ ਦੀ ਪਈ ਸੀ। ਇਹ ਕੋਈ ਖਾਨਦਾਨੀ ਬੋਤਲ ਚੱਲ ਰਹੀ ਹੈ? ਨਹੀਂ ਨਹੀਂ ਉਸਤਾਦ ਜੀ, ਮੁੰਡੇ ਨੂੰ ਬੋਤਲ ਲੈਣ ਘੱਲਿਆ ਤੇ 20 ਰੁਪਏ ਘੱਟ ਸਨ, ਮੈਂ ਉਹਨੂੰ ਕਿਹਾ ਥੋੜੀ ਜੀ ਪੀ ਕੇ ਦੇ ਦੇ। ਚਲੋ ਪੀ ਲਓ ਉਸਤਾਦ ਜੀ, ਤੁਸੀਂ ਸਵਾਦ ਆਇਆ ਉਸਤਾਦ ਜੀ, ਲੱਖ ਲਓ, ਅਗਲਾ ਭੁਗਤਾਨ ਵੀ ਕਰ ਲਿਆ ਜੀ। ਪਿਛਲੀ ਈਦ ਦੀ ਪੀਤੀ, ਅੱਜ ਪੀਤੀ। ਚਲੋ ਰੱਖ ਲਓ, ਅੱਗੋਂ ਵੀ ਵੱਡੀ ਈਦ ਪੀ ਲਿਆ ਜੀ। ਉੱਥੇ ਫ੍ਰਿਜ 'ਚ ਰੱਖ, ਫ੍ਰਿਜ 'ਚ। ਤੇ ਉਸਤਾਦ ਜੀ, ਆਹੋ ਉਹ ਚੱਲ, ਖਾਣਾ ਪੀਣਾ ਕੀ ਜੇ? ਕੀ ਖਾਣਾ ਪੀਣਾ ਸਾਜੀ? ਉਹ ਨਹੀਂ, ਮੈਂ ਟਾਈਮ ਸਰਕਾਰ, ਮੈਂ ਇੰਜ ਨਹੀਂ ਜਾਣ ਦੇਣਾ ਇੱਥੋਂ।
ਉਹ ਮੈਂ ਘਰ ਜਾਣਾ ਯਾਰ ਨਹੀਂ ਸਾਹ ਜੀ ਮੈਂ ਰੋਟੀ ਤੋਂ ਬਗੈਰ ਨਹੀਂ ਜਾਣਦਾ ਠੀਕ ਹੈ ਮੈਂ ਥੋੜਾ ਤੁਹਾਡੇ ਲਈ ਰੋਟੀ ਬਣਾਣੀ ਹੈ ਕਾਲੋ ਜੀ ਕਾਲੋ ਰੋਟੀ ਪਕਾ ਮਟਨ ਬਣਾਈ ਮਟਨ ਸਾਹ ਜੀ ਹਾਂਜੀ ਹਾਂਜੀ ਉਹ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਅੱਛਾ ਜੀ ਹਾਂਜੀ ਕੀ ਹੋਇਆ ਸਾਹ ਜੀ ਆ ਮੇਕਰ ਹੀ ਇੰਜ ਕੀਤਾ ਤੇ ਲੱਤ ਮੁੱਕ ਗਈ ਇਹ ਕੀ ਲੱਤ ਮੁੱਕ ਗਈ ਏ ਅੱਗੋ ਤੂੰ ਦੂਜੇ ਨੂੰ ਸ਼ੁਰੂ ਹੋਈ ਆ ਨਹੀਂ ਸਾਹ ਜੀ ਇਹ ਮੰਤਰ ਤੁਸੀਂ ਕਿੱਥੋਂ ਸਿੱਖਿਆ ਓਏ ਭੋਲੀ ਮੈਂ ਜਦੋਂ ਜੇਲੇ ਗਿਆ ਨਾ ਇੱਕ ਬੰਦੇ ਦੀ ਮੈਂ ਖਿਦਮਤ ਹੀ ਇੰਨੀ ਕੀਤੀ ਜੀ ਜੀ ਉਹਨੂੰ ਨਾ ਸਜ਼ਾਏ ਮੌਤ ਹੋਈ ਸੀ ਅੱਛਾ ਤੇ ਉਹਦੀ ਮੈਂ ਖਿਦਮਤ ਹੀ ਇੰਨੀ ਕੀਤੀ ਕਹਿੰਦਾ ਮੇਰਾ ਤੇ ਕੋਈ ਔਲਾਦ ਨਾ ਕੋਈ ਸ਼ਾਗਿਰਦ ਤੇ ਇੱਕ ਮੰਤਰ ਹੈ ਹੀ ਤੂੰ ਨਿਕਾ ਜੀ ਹੈ ਤੂੰ ਨਾ ਮਿਹਨਤ ਮਜ਼ਦੂਰੀ ਕਰ ਸਕਣਾ ਇਹ ਮੰਤਰ ਸਿੱਖ ਲੈ ਚਲੋ ਤੇਰਾ ਦਿਹਾੜੀ ਦੱਪਾ ਲੱਗਾ ਰਹੇਗਾ ਅੱਛਾ ਤੇ ਉਹਨੇ ਮੈਨੂੰ ਮੰਤਰ ਸਿਖਾਇਆ ਉਹ ਵਿਚਾਰਾ ਫੌਤ ਹੋ ਗਿਆ ਅੱਲਾ ਬਖਸ਼ੀ ਉਹਨੂੰ ਫਾਂਸੀ ਲੱਗ ਗਈ ਉਹਨੂੰ ਹਾਂ ਮਰ ਗਿਆ ਹਾਂ ਉਸਤਾਦ ਜੀ ਮਰ ਤੇ ਤੁਸੀਂ ਵੀ ਜਾਣਾ ਹੀ ਹੈ ਨਾ ਕੀ ਹੋਇਆ ਕਿ ਉਸਤਾਦ ਜੀ ਚਬਲੇ ਜਾਣ ਦੀ ਹੈ ਸਾਡੀ ਗੱਲ ਤੇ ਸੁਣੋ ਮੇਰੀ ਗੱਲ ਤੇ ਸੁਣੋ ਸਾਡੀ ਕੀ ਹੋਇਆ ਸਾਡੀ ਵੈਸੇ ਗੱਲ ਕੀਤੀ ਮੈਂ ਤੇ ਬੜਾ ਤੂੰ ਘਟਿਆ ਇਨਸਾਨ ਐਡੇ ਕੋ ਕਫਨ ਤੇ ਵੀ ਅੱਖ ਰੱਖੀ ਆ तू दुआ करेगा कल ही मर जाए मैनू मारना चाहना नहीं साजी अल्लाह तुहानू जिंदगी करे अल्लाह तुहाडी जिंदगी मैनू ला दे नहीं मेरी जिंदगी आहो सवेरे सवेरे जाना ताजिया कबरां वेखणियां ने रात नूं जदों 12 बजे तो बाद जाना तू पैरां आले पासे खलो के कहना चटापन चौड़ चपन जटापन तुम तड़क सुन तड़का मुर्दा बाहर आएगा तू कफन ला लेना अच्छा मुर्दा वापस टुर जाएगा अच्छा हां ए पढ़ना की तू दसन ते डया की सवेरे सवेरे जाना ताजियां कबरां वेखणियां ओ तो समझ आ गई रात नु 12 बजे तो बाद जाना ते पैर वाले पासे तू खलो वाले पासे ते भी समझ आ गई तू खलो के कहना चटापन चौड़ चपन जटापन तुम तड़क सुन तड़का आ हां तो मंदिर की है ए या नहीं थोड़ा थोड़ा करके दसो ना यकदम तो नहीं ना पता लगता हाँ चटापन चौड़ चपन जटापन तुमतड़ा छुमछड़ यार पहला थोड़ा थोड़ा करके दसो चटापन चढ़ा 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 मम्मा मुर्दे बाहर आके तेरे चंडा मार रही है